ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਆਲ ਇੰਡੀਆ ਮੋਟਰ ਟਰਾਂਸਪੋਰਟ ਦੇ ਚੇਅਰਮੈਨ ਕੁਲਤਰਨ ਸਿੰਘ ਅਟਵਾਲ ਜੀ ਦੇ ਨਾਲ, ਜੋ ਕਿ ਹਮੇਸ਼ਾ ਹੀ ਲੋਕਾਂ ਦੇ ਹਿੱਤਾਂ 'ਚ ਖੜ੍ਹਦੇ ਨੇ। ਕੁਲਤਰਨ ਸਿੰਘ ਅਟਵਾਲ ਜੀ ਵੱਲੋਂ ਕੋਰੋਨਾ ਕਾਲ ਵਿੱਚ, ਕਿਸਾਨੀ ਅੰਦੋਲਨ ਵਿੱਚ, ਕਿਸੇ ਵੀ ਤਰ੍ਹਾਂ ਦੀ ਆਪਦਾ ਦੇ ਸਮੇਂ ਵੱਧ ਚੜ੍ਹ ਕੇ ਹਮੇਸ਼ਾ ਆਪਣੀ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਆਲ ਇੰਡੀਆ ਮੋਟਰ ਟਰਾਂਸਪੋਰਟ ਕਾਂਗਰਸ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਵਿਸ਼ਵਕਰਮਾ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਡੀ ਟੀਮ ਨੇ ਕੁਲਤਰਨ ਸਿੰਘ ਅਟਵਾਲ ਜੀ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਪੋਲੀਟਿਕਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਦਰਸ਼ਕੋ, ਪੰਜਾਬ ਪਲੱਸ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਸਮਾਜ ਸੇਵੀ ਕੁਲਤਰਨ ਸਿੰਘ ਅਟਵਾਲ ਜੀ ਦੇ ਕੋਲ, ਜਿਹੜੇ ਕਿ ਆਲ ਇੰਡੀਆ ਮੋਟਰ ਟਰਾਂਸਪੋਰਟ ਦੇ ਇੰਡੀਆ ਦੇ ਚੇਅਰਮੈਨ ਨੇ। ਕੁਲਤਰਨ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ। ਬਹੁਤ ਬਹੁਤ ਧੰਨਵਾਦ ਪੰਜਾਬ ਪਲੱਸ ਦਾ, ਅੱਜ ਤੁਸੀਂ ਟਾਈਮ ਕੱਢ ਕੇ ਇੱਥੇ ਸਾਡੇ ਘਰ ਆਏ ਹਾਂ ਦਿੱਲੀ 'ਚ, ਤਾਂ ਪਹਿਲੇ ਵੀ ਤੁਸੀਂ ਸੇਵਾ ਕਰਦੇ ਰਹੇ ਹਾਂ, ਔਰ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਚੈਨਲ ਨੂੰ ਦੇਖਦੇ ਹੋ। ਵੀਰ ਜੀ, ਜਿਸ ਤਰੀਕੇ ਦੇ ਨਾਲ ਅੱਜ ਆਪਾਂ ਪੋਲੀਟਿਕਸ ਦੀ ਗੱਲ ਕਰ ਲਈਏ, ਤਾਂ ਸੁਬਹ ਬੰਦਾ ਕਿਸੇ ਪਾਰਟੀ 'ਚ ਆ ਅਤੇ ਸ਼ਾਮ ਨੂੰ ਕਿਸੇ ਪਾਰਟੀ 'ਚ, ਕੀ ਕਹਿਣਾ ਚਾਹੋਗੇ? ਬਿਲਕੁਲ, ਤੁਹਾਡੀ ਗੱਲ ਸਹੀ ਆ, ਕਿਉਂਕਿ ਜਿਹੜੀ ਸਾਡੀ ਆਲ ਇੰਡੀਆ ਨੋਨ ਪੋਲੀਟੀਕਲ ਆ, ਪਹਿਲਾਂ ਦੱਸ ਦਵਾਂ ਤੁਹਾਨੂੰ, ਪਰ ਜੋ ਅੱਜ ਪੋਲੀਟੀਸ਼ੀਅਨ ਦੇ ਹਾਲਾਤ ਹੈਗੇ ਆ, ਉਹਨਾਂ ਦਾ ਕਿਰਦਾਰ ਖਤਮ ਹੋ ਗਿਆ। ਜਿਹੜੇ ਲੋਕ 25-25-30 ਸਾਲਾਂ 'ਚ ਪਾਰਟੀਆਂ ਦੇ ਵਿੱਚ ਸੀਗੇ, ਔਰ ਪਾਰਟੀਆਂ ਦਾ ਪੂਰਾ ਫਾਇਦਾ ਚੁੱਕਿਆ ਉਹਨਾਂ ਨੇ, ਚੇਅਰਮੈਨੀਆਂ ਵੀ ਲਈਆਂ, ਮੰਤਰੀ ਵੀ ਬਣੇ, ਬਹੁਤ ਕੁਛ ਬਣੇ, ਪਰ ਮੌਕਾ ਪ੍ਰਸਤ ਲੋਕ ਜਿਹੜੇ ਕਿ ਮਤਲਬ ਕਿ ਕਰ ਰਹੇ ਆ, ਇੰਨਾ ਉਹ ਆਪਣਾ ਕੈਰੀਅਰ ਹੀ ਖਰਾਬ ਕਰ ਰਹੇ, ਪਰ ਲੋਕਾਂ ਦਾ ਵਿਸ਼ਵਾਸ ਵੀ ਉਹਨਾਂ ਤੋਂ ਉੱਠਦਾ ਜਾ ਰਿਹਾ ਕਿ ਇਹ ਕਰ ਕੀ ਰਹੀ ਹੈ। ਅਤੇ ਲਗਾਤਾਰ ਲੋਕ ਤਾਂ ਲੋਕਾਂ ਤੋਂ ਇਹ ਸਮਝ ਰਿਹਾ ਬੰਦਾ ਕਿਹੜੀ ਪਾਰਟੀ ਦਾ ਅਤੇ ਕਿਹਨੂੰ ਵੋਟ ਪਾਉਣੀ ਹੈ। ਇਸ ਕਰਕੇ ਲੋਕ ਬੜੇ ਪਰੇਸ਼ਾਨ ਆ, ਲੋਕ ਕਹਿੰਦੇ ਕਿ ਲੋਕ ਕਹਿ ਰਹੇ ਕਿ ਹੋ ਕੀ ਰਿਹਾ ਇਹ, ਇੰਨੇ ਨਿਚਲੇ ਸਤਰ ਤੱਕ ਰਾਜਨੀਤੀ ਗਿਰ ਗਈ ਆ, ਇਹ ਅੱਗੇ ਦਾ ਫਿਊਚਰ ਮੈਨੂੰ ਵਧੀਆ ਨਹੀਂ ਲੱਗਦਾ ਰਾਜਨੀਤੀ ਦਾ। ਇਸ ਕਰਕੇ ਲੋਕਾਂ ਨੂੰ ਆਪਣੇ ਕਿਰਦਾਰ ਕਾਇਮ ਕਰਨੇ ਚਾਹੀਦੇ, ਜਿਹੜੇ ਪਾਰਟੀ ਦਾ ਖਾਧਾ ਜਿਹੜੀ ਪਾਰਟੀ ਨਾਲ ਰਹੇ ਆ, ਭਾਵੇਂ ਕੋਈ ਪਾਰਟੀ ਹੋਵੇ, ਭਾਵੇਂ BJP ਹੋਵੇ, ਕਾਂਗਰਸ ਹੋਵੇ, ਉਹੀ ਪਾਰਟੀਆਂ 'ਚ ਰਹਿਣ ਤਾਂ ਆਪਣੀ ਲੜਾਈ ਲੜਨ। ਇਹ ਨਾ ਹੋਵੇ ਕਿ ਕਦੀ ED ਦੇ ਡਰ ਤੋਂ ਜਾਂ ਦੂਜੇ ਡਰਾਂ ਤੋਂ, ਹੋ ਸਕਦਾ ਕਿ ਉਹਨਾਂ ਦੀ ਮਜਬੂਰੀ ਹੋਵੇ ਕੋਈ, ਪਰ ਇਹ ਕੰਮ ਨਹੀਂ ਕਰਨਾ ਚਾਹੀਦਾ, ਔਰ ਕਿਸੇ ਲਾਲਚ ਪਿੱਛੇ ਪਾਰਟੀ ਨਹੀਂ ਛੱਡਣੀ ਚਾਹੀਦੀ। ਸਟੈਂਡ ਬੰਦੇ ਦਾ ਜ਼ਰੂਰ ਹੋਣਾ ਚਾਹੀਦਾ ਆ, ਕਿਉਂਕਿ ਉਹ ਪਾਰਟੀਆਂ ਤੋਂ ਹੀ ਵੱਡੇ ਹੋਏ ਆ, ਉਹਨਾਂ ਨੇ ਪਾਰਟੀਆਂ ਤੋਂ ਹੀ ਸਿੱਖਿਆ ਆ, ਇਸ ਕਰਕੇ ਨਹੀਂ ਹੋਣਾ, ਦਲ ਬਦਲ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਵੀਰ ਜੀ, ਜਿਹੜੀ ਵੋਟ ਪੋਲ ਹੁੰਦੀ ਆ ਉਹ 60%, 61%, 39% ਜਿਹੜੇ ਲੋਕ ਆ ਉਹ ਲੋਕ ਜਿਹੜੇ ਲੜਾਈਆਂ ਲੜੀ ਜਾਂਦੇ ਆ, ਕਾਨੂੰਨੀ ਦੇਖੀ ਜਾਂਦੇ ਆ, TV ਦੇ ਉੱਤੇ ਗੱਲ ਕਰਦੇ ਆ, ਆਪਸ ਦੇ ਵਿੱਚ ਜਿੱਦੀ ਜਾਂਦੇ ਆ, ਵੋਟ ਪਾਉਣ ਨਹੀਂ ਜਾਂਦੇ, ਕੀ ਕਹਿਣਾ ਚਾਹੋਗੇ ਕਿ ਅੱਜ ਹਰੇਕ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਆ? ਜੇ 100% ਵੋਟਾਂ ਪੈਣਗੀਆਂ ਤਾਂ ਤਾਂ ਹੀ ਤੁਹਾਡੇ ਜਿਹੜੇ ਹੱਕ ਪਤਾ ਲੱਗੂਗਾ। ਜੇ 39% ਤਾਂ ਤੁਸੀਂ ਵੋਟ ਨਹੀਂ ਪੋਲ ਕੀਤੀ, 6-6 5-6 ਪਾਰਟੀਆਂ ਖੜ੍ਹੀਆਂ, ਕਿਸੇ ਨੂੰ ਕਿੰਨੇ ਪ੍ਰਸੈਂਟ ਪੈ ਗਈ ਅਤੇ ਕਿਸੇ ਨੂੰ ਕਿੰਨੇ ਪ੍ਰਸੈਂਟ ਪੈ ਗਈ? ਅਰੇ ਭਾਈ, ਵੋਟ ਤੁਹਾਡਾ ਹੱਕ ਹੈ, ਤੁਹਾਨੂੰ ਵੋਟ ਜ਼ਰੂਰੀ ਪਾਉਣੀ ਚਾਹੀਦੀ ਹੈ। ਬਿਲਕੁਲ, ਤੁਹਾਡਾ ਫੰਡਾਮੈਂਟਲ ਰਾਈਟ ਹੈਗਾ ਹੈ। ਜੇ ਤੁਸੀਂ ਵੋਟ ਨਹੀਂ ਪਾਓਗੇ, ਬਾਅਦ 5 ਸਾਲ ਰੋਂਦੇ ਰਹੀਏ ਜੀ ਮਹਿੰਗਾਈ ਹੋ ਗਈ, ਫਲਾਨਾ ਹੋ ਗਿਆ, ਧੀਂਗੜਾ ਹੋ ਗਿਆ। ਜਿਹੜੀ ਪਾਰਟੀਆਂ ਇੱਕ ਗਲਤ ਕਾਨੂੰਨ ਬਣੀ ਹੈ ਜਾਂ ਤੁਹਾਡੇ ਹੱਕ 'ਚ ਨਹੀਂ ਗਿਆ, ਤੁਸੀਂ ਉਹਦੇ ਖਿਲਾਫ਼ ਵੋਟ ਜ਼ਰੂਰ ਪਾਓ। ਵੋਟ ਤੁਹਾਡਾ ਬਿਲਕੁਲ ਪੈਣਾ ਚਾਹੀਦਾ ਹੈ, ਤਾਂ ਹੀ ਅੱਗੇ ਜਾ ਕੇ ਆਪਾਂ ਆਪਣੀ ਸੁਣਵਾਈ ਕਰ ਸਕਦੇ, ਅਤੇ ਇਹ ਵੋਟ ਹੀ ਤੁਹਾਡੀ ਅਸਲੀ ਕੀਮਤ ਹੈਗੀ ਆ। ਔਰ ਪਿੱਛੇ ਮੈਂ ਦੇਖ ਰਿਹਾ ਕਿ ਬਹੁਤ ਹੀ ਘੱਟ ਪੋਲਿੰਗ ਹੋ ਰਹੀ ਹੈ, ਉਹਦਾ ਕਾਰਨ ਲੋਕਾਂ 'ਚ ਨਿਰਾਸ਼ਾ ਕਿ ਕਿਹੜੀ ਪਾਰਟੀ ਨੂੰ ਵੋਟ ਪਾਈ ਅਸੀਂ। ਨਿਰਾਸ਼ਾ ਇਸ ਕਰਕੇ ਵੀ, ਦਲ ਬਦਲਵਾਂ ਕਰਕੇ ਵੀ, ਜਿਹੜੇ ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਪਾਰਟੀ ਤੋਂ ਤੀਜੀ ਪਾਰਟੀ 'ਚ ਭਜਣ ਰਹੀ ਆ। ਇਸ ਕਰਕੇ ਲੋਕਾਂ ਦੇ ਮਨ ਬੜੇ ਖਰਾਬ ਹੈਗੇ, ਮਨ ਉੱਠ ਚੁੱਕੀ ਹੈ, ਤਾਂ ਉਹਨਾਂ ਦਿਲ ਹੀ ਨਹੀਂ ਕਰਦਾ ਵੋਟਾਂ ਪਾਉਣ ਨੂੰ। ਤਾਂ ਇਸ ਕਰਕੇ, ਪਰ ਮੈਂ ਫਿਰ ਵੀ ਕਹਿੰਦਾ ਕਿ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਜਿਹੜੀ ਪਾਰਟੀ ਤੁਹਾਡੀ ਪਸੰਦ ਦੀ ਹੈਗੀ, ਜਿਹਨਾਂ ਤੁਹਾਨੂੰ ਲੱਗਦਾ ਹੈ ਕਿ ਸਾਡੀ ਜਿਹੜੀਆਂ ਮੰਗਾਂ ਪੂਰੀਆਂ ਮੰਨੂਗੀ ਪਾਰਟੀ ਆਉਣ ਵਾਲੇ, ਜਿਹਨਾਂ ਦੇ ਜਿਹੜਾ ਉਹਨਾਂ ਨੇ ਬਣਾਇਆ ਆਪਣਾ ਏਜੰਡਾ ਬਣਾਇਆ, ਜਿਹੜਾ ਮੈਨੀਫੈਸਟੋ ਬਣਾਇਆ, ਅਗਰ ਤੁਹਾਨੂੰ ਸਹੀ ਲੱਗਦਾ ਉਸ ਪਾਰਟੀ ਨੂੰ ਵੋਟ ਪਾਉਣਾ ਚਾਹੀਦਾ। ਜੇ ਅਗਰ ਆਪਾਂ ਪੰਜਾਬ ਦੀ ਗੱਲ ਕਰੀਏ, ਤਾਂ ਸਰਕਾਰ ਨੂੰ ਪ੍ਰੋਮਿਸ ਉਹਨਾਂ ਹੀ ਕਰਨੇ ਚਾਹੀਦੇ ਜਿਹੜੇ ਪੂਰੇ ਹੋ ਸਕਣ। ਪਹਿਲੇ ਤੁਸੀਂ ਆਪਣਾ ਖਜ਼ਾਨਾ ਦੇਖੋ, ਤੁਹਾਡੇ ਗੁੰਜਾਇਸ਼ ਹੈ ਇਹ ਪੂਰੇ ਕਰਨ ਦੇ ਪ੍ਰੋਮਿਸਿਸ, ਜੇ ਤੁਸੀਂ ਵਾਅਦੇ ਨਹੀਂ ਪੂਰੇ ਕਰ ਸਕਦੇ ਤਾਂ ਉਹੀ ਗੱਲ ਕਰੋ। ਹੁਣ ਬਾਹਰਲੇ ਮੁਲਕਾਂ ਦੇਖ ਲਓ, ਜਿਹੜੇ ਬਾਹਰਲੇ ਲੋਕ ਹੈਗੇ ਆ, ਬਾਹਰਲੀਆਂ ਪਾਰਟੀਆਂ ਹੈਗੀਆਂ, ਉਹੀ ਗੱਲਾਂ ਕਰਦੀਆਂ ਜਿਹੜੀਆਂ ਉਹ
ਕਰ ਸਕਣ, ਗਲਤ ਪ੍ਰੋਮਿਸ ਨਹੀਂ ਕਰਦੇ। ਪਰ ਇੱਥੇ ਤਾਂ ਆਪਾਂ ਸਭ ਕੁਛ ਹੀ ਦੇ ਦਿੰਦੇ ਹਾਂ, ਸਭ ਕੁਛ ਹੀ ਫਰੀ, ਤਾਂ ਸਭ ਕੁਛ ਇੱਦਾਂ ਆ, ਤਾਂ ਇਹ ਸਿਸਟਮ ਵੀ ਬੰਦ ਹੋਣਾ ਚਾਹੀਦਾ ਫਰੀ ਵਾਲਾ। ਤਾਂ ਬਾਹਲੇ ਜਿਹੜੇ ਗਰੀਬ ਲੋਕ ਹੈ, ਭਾਵੇਂ ਕਿਸੇ ਵੀ ਤਬਕੇ ਦੇ ਹੈਗੇ ਆ, ਉਹਨਾਂ ਨੂੰ ਮਦਦ ਜ਼ਰੂਰ ਕਰਨੀ ਚਾਹੀਦੀ ਸਰਕਾਰ ਨੂੰ, ਭਾਵੇਂ ਕੋਈ ਵੀ ਹੋਏ, ਗਰੀਬ ਦੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ, ਸਰਕਾਰ ਨੂੰ ਕਰਨੀ ਚਾਹੀਦੀ ਹੈ। ਬਾਕੀ ਜੇ ਗੱਲਾਂ ਕਰੀਏ ਆਪਾਂ ਉਹਨਾਂ ਜਿਹੜੇ ਸਿਕਿਉਰਿਟੀ ਜਾਂ ਦੂਜੀ ਗੱਲਾਂ ਹੈਗੀਆਂ, ਇਹ ਖਰਚੇ ਸਰਕਾਰ ਨੂੰ ਘਟਾਉਣੇ ਚਾਹੀਦੇ ਆ, ਜੇ ਤੁਸੀਂ ਲੋਕਾਂ ਨੂੰ ਕਿਹਾ ਤਾਂ ਖਰਚੇ ਕੱਟਣੇ ਚਾਹੀਦੇ ਆ। ਉਹਦੇ ਬਾਅਦ ਕੁਛ ਗੱਲਾਂ ਨਹੀਂ ਪੂਰੀਆਂ ਹੋਈਆਂ, ਕੁਛ ਪੂਰੀਆਂ ਵੀ ਹੋਈਆਂ, ਕਿਉਂਕਿ ਸਮਾਂ ਘੱਟ ਹੁੰਦਾ, 5 ਸਾਲ ਦਾ ਸਮਾਂ ਹੁੰਦਾ ਆ, ਮੇਰੇ ਖਿਆਲ 2-3 ਸਾਲ ਹੋ ਗਏ ਸਰਕਾਰ ਨੂੰ, 1-2 ਗੱਲਾਂ ਨੂੰ ਬਿਜਲੀ ਮਾਫ਼ ਤਾਂ 2-3 ਗੱਲਾਂ ਜ਼ਰੂਰ ਹੋਈਆਂ ਹੈ, ਔਰ ਅੱਗੇ ਸਰਕਾਰ ਨੂੰ ਜਿਹੜੇ ਵਾਅਦੇ ਕੀਤੇ ਪੂਰੇ ਕਰਨੇ ਚਾਹੀਦੇ ਆ, ਔਰ ਉਮੀਦ ਹੈ ਪੂਰੇ ਕਰਨਗੇ, ਲੇਕਿਨ ਬਗੈਰ ਖਜ਼ਾਨੇ ਦਾ ਕੋਈ ਕੰਮ ਨਹੀਂ ਹੁੰਦਾ। ਬਾਕੀ ਪੰਜਾਬ ਦੇ ਜਿਹੜੀ ਪੰਜਾਬ ਦੀ ਕੋਈ ਪੋਲਿਸੀ ਤਾਂ ਸੈਂਟਰ ਦੀ ਅੱਜ ਤੱਕ ਸਮਝ ਆਈ ਆ, ਮੈਨੂੰ ਸਮਝ ਨਹੀਂ ਆਉਂਦਾ ਕਿ ਕਿਤੇ ਸਾਡੇ ਲੀਡਰਾਂ 'ਚ ਕਮੀ ਆ ਜਾਂ ਲੋਕਾਂ 'ਚ ਕਮੀ ਆ, ਪੰਜਾਬ ਨੂੰ ਦਿੱਤਾ ਕਿਉਂ ਨਹੀਂ ਜਾਂਦਾ ਕੁਛ? ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਬੱਚੇ ਬਾਹਰ ਜਾਣ ਦਾ ਕਾਰਨ ਕੀ ਆ? ਕਾਰਨ ਇਹੀ ਆ ਕਿ ਤੁਸੀਂ ਸਾਈਬਰ ਸਿਟੀ ਬਣਾ ਰਹੇ, ਹੈਦਰਾਬਾਦ, ਬੰਗਲੌਰ, ਚੇਨਈ, ਉੱਥੇ ਲੋਕਾਂ ਨੂੰ ਅਪੋਰਚੁਨਿਟੀਜ਼ ਮਿਲੀਆਂ, ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲੀਆਂ, ਉਹਨਾਂ ਉੱਥੇ ਕੰਮ ਕੀਤੇ ਆ, ਲੱਖਾਂ ਰੁਪਏ ਤਨਖਾਹ ਲੈ ਰਹੇ ਆ। ਪੰਜਾਬ ਇੱਕ ਸੋਨੇ ਦੀ ਚਿੜੀਆ ਸੀਗੀ, ਪੰਜਾਬ ਸਾਰੇ ਮੁਲਕ ਨੂੰ ਖਿਲਾਉਂਦਾ ਸੀਗਾ, ਪਰ ਪੰਜਾਬ ਦੇ ਵਿੱਚ ਤੁਸੀਂ ਕੁਛ ਅੱਜ ਤੱਕ ਯੋਗਦਾਨ ਨਹੀਂ ਲਿਆ, ਸਿਰਫ ਆਪਣਾ ਆਪਸੀ ਲੜਾਈਆਂ, ਸਰਕਾਰ ਭਾਵੇਂ CM ਕੋਈ ਵੀ ਆਇਆ ਹੋਵੇ ਪਰ ਉਹ ਪੰਜਾਬ ਦੇ ਬਾਰੇ ਕੁਛ ਲਿਆ ਨਹੀਂ ਸਕਿਆ ਅੱਜ ਤੱਕ। ਉਹ CM ਹੋਣਾ ਚਾਹੀਦਾ ਜਿਹੜਾ ਪੰਜਾਬ ਦੇ ਬਾਰੇ ਸੋਚੇ, ਕਿਉਂਕਿ ਅੱਜ ਪੰਜਾਬ ਇੱਥੋਂ ਨਿਕਲ ਚੁੱਕਾ ਹੈ, ਬੱਚੇ ਬਾਹਰ ਜਾ ਚੁੱਕੇ ਹੈ, ਕੱਲ੍ਹ ਨੂੰ ਪੰਜਾਬ ਖਾਲੀ ਹੋ ਜਾਣਾ ਆ, ਪੰਜਾਬ ਤੁਹਾਡਾ ਖਤਮ ਹੋ ਜਾਣਾ ਹੈ। ਇਸ ਕਰਕੇ ਅਜੇ ਵੀ ਮੌਕਾ ਹੈਗਾ, ਆਖਰੀ ਮੌਕਾ, ਤੁਸੀਂ ਪੰਜਾਬ ਦੇ ਵਿੱਚ ਚੰਡੀਗੜ੍ਹ, ਜਲੰਧਰ, ਲੁਧਿਆਣਾ ਵੱਡੇ ਸ਼ਹਿਰਾਂ ਨੂੰ ਡਿਵੈਲਪ ਕਰੋ, ਸਾਈਬਰ ਸਿਟੀ ਬਣਾਓ, ਵੱਡੇ ਵੱਡੇ ਇੱਥੇ ਹੋਣੇ ਚਾਹੀਦੇ ਆ, ਆਪਣੇ ਇਲੈਕਟ੍ਰੋਨਿਕਸ ਦਾ ਸਭ ਕੁਛ ਹੋਣਾ ਚਾਹੀਦਾ ਹੈ, ਫੈਕਟਰੀਜ਼ ਲਾਓ, ਇੰਡਸਟਰੀ ਲਿਆਓ, ਤਾਂ ਕਿ ਅਸੀਂ ਲੋਕ ਉੱਥੇ ਕੰਮ ਕਰ ਸਕੀਏ, ਆਪਣੇ ਪੰਜਾਬ ਨੂੰ ਬਚਾ ਸਕੀਏ, ਜਿਹੜੇ ਆਪਾਂ ਬੱਚੇ ਬਾਹਰ ਨੇ ਖਰਚੇ ਕਰਕੇ ਜ਼ਮੀਨਾਂ ਵੇਚ ਕੇ ਗਰੀਬ ਲੋਕ ਵੀ ਬਾਹਰ ਭੇਜਦੇ ਆ, ਤਾਂ ਇਸ ਕਰਕੇ ਬਾਹਰ ਨਾ ਭੇਜੀਏ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਇੱਥੇ ਰੱਖ ਸਕੀਏ, ਉਹ ਬੱਚਿਆਂ ਦੀ ਮਜਬੂਰੀ ਆ, ਫੈਮਲੀ ਦੀ ਮਜਬੂਰੀ ਆ, ਫੈਮਲੀ ਬਾਹਰ ਬੱਚਿਆਂ ਨੂੰ ਭੇਜ ਕੇ ਸਮਝਦੇ ਚਲੋ ਸਾਨੂੰ ਬੜਾ ਹੁਣ ਰਿਲੀਫ ਹੋ ਗਿਆ, ਸਾਡੇ ਬੱਚੇ ਬਾਹਰ ਕੰਮ ਕਰਨਗੇ ਜੀ, ਪਰ ਉਹ ਬੱਚਿਆਂ ਦੇ ਵਿਚਾਰਿਆਂ ਦੇ ਹਾਲਾਤ ਉੱਥੇ ਦੇਖੋ ਜਾ ਕੇ, ਕਿੰਨੀ ਮਿਹਨਤ ਕਰਨੀ ਪੈਂਦੀ ਉਹਨਾਂ ਨੂੰ, ਦਿਨ ਰਾਤ ਕੰਮ ਕਰਨਾ ਪੈਂਦਾ ਆ, ਰੈਂਟ ਭਰਨਾ ਪੈਂਦਾ, ਪਿੱਛੇ ਆਪਣੇ ਮਾਂ ਪਿਓ ਨੂੰ ਵੀ ਦੇਖਣਾ ਪੈਂਦਾ, ਉਹਨਾਂ ਨੂੰ ਵੀ ਪੈਸੇ ਭੇਜਣੇ ਪੈਂਦੇ ਆ, ਤਾਂ ਬੜੀ ਮਿਹਨਤ ਆ, ਉਹ ਡਿਪਰੈਸ਼ਨ ਬੱਚੇ ਚਲ ਜਾਂਦੇ ਬਾਹਰ ਜਾ ਕੇ ਮੈਂ ਦੇਖਿਆ। ਇਹ ਸਭ ਚੀਜ਼ਾਂ ਤੋਂ ਇਹ ਸਿਰਫ ਇਹ ਸਰਕਾਰਾਂ ਦਾ ਦੋਸ਼ ਹੈਗਾ ਆ, ਪੰਜਾਬ ਦੇ ਮੈਂ ਤਾਂ ਕਹੂੰਗਾ ਲੀਡਰਾਂ ਦਾ ਦੋਸ਼ ਆ, ਜਿਨ੍ਹਾਂ ਨੇ ਅੱਜ ਤੱਕ ਪੰਜਾਬ ਬਾਰੇ ਕੋਈ ਪੰਜਾਬ 'ਚ ਕੋਈ ਹੱਬ ਨਹੀਂ ਲਿਆ ਸਕੇ, ਕੋਈ ਸਾਈਬਰ ਹੱਬ ਨਹੀਂ ਲਿਆ ਸਕੇ, ਐਡਾ ਵਧੀਆ ਸਟੇਟ ਜੋ ਕਿ ਮਤਲਬ ਕਿ ਬਹੁਤ ਕੁਛ ਕਰ ਸਕਦਾ ਸੀਗਾ, ਪਰ ਅਫਸੋਸ ਹੁੰਦਾ ਇਸ ਗੱਲ ਦਾ ਕਿ ਸਾਡੀ ਮਜਬੂਰੀ ਆ, ਆਪਣੇ ਬੱਚੇ ਸਾਡੇ ਬਾਹਰ ਜਾ ਰਹੇ ਆ, ਲੇਕਿਨ ਇਹ ਕੰਮ ਨਹੀਂ ਹੋਣਾ ਚਾਹੀਦਾ, ਪੰਜਾਬ ਸਟੇਟ ਦੀ ਤਰੱਕੀ ਹੋਣੀ ਚਾਹੀਦੀ ਹੈ। ਵੀਰ ਜੀ, ਤੁਸੀਂ ਅੱਜ ਬਹੁਤ ਹੀ ਕੀਮਤੀ ਜਿਹੜੇ ਹੈਗੇ ਆ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਇਸੇ ਤਰ੍ਹਾਂ ਅਸੀਂ ਕੁਲਤਾਰਾ ਸਿੰਘ ਇਟਵਾਲ ਵੋਟਾਂ ਤੋਂ ਇੱਕ ਅੱਧਾ ਵਾਰੀ ਪਹਿਲਾਂ ਵੀ ਇੱਕ ਅੱਧੀ ਵਾਰੀ ਹੋਰ ਅਸੀਂ ਵੀਰ ਜੀ ਹੋਰਾਂ ਵੇਲੇ, ਕਿਉਂਕਿ ਦਿੱਲੀ ਇਹ ਆਪ ਵੀ ਪੰਜਾਬ ਆ ਜਾਂਦੇ ਆ, ਚਲੋ ਅਸੀਂ ਅੱਜ ਦਿੱਲੀ ਆਏ ਹਾਂ ਇਹਨਾਂ ਨੂੰ ਮਿਲਣ ਦੇ ਲਈ। ਵੀਰ ਜੀ, ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ, ਔਰ ਹਮੇਸ਼ਾ ਪੋਜ਼ਿਟਿਵ ਐਨਰਜੀ, ਹਮੇਸ਼ਾ ਅੱਖਾਂ ਦੇ ਵਿੱਚ ਗਲੋ, ਹਮੇਸ਼ਾ ਇੱਕ ਐਨਰਜੈਟਿਕ ਬੰਦੇ ਵਾਂਗੂ ਸੇਵਾ ਕਰਨੀ ਲੋਕਾਂ ਦੀ, ਔਰ ਹਮੇਸ਼ਾ ਹਰੇਕ ਗਰੀਬ ਦੇ ਕੰਮ ਆਉਣਾ, ਲੋਕਾਂ ਦੇ ਕੰਮ ਆਉਣਾ, ਔਰ ਲੋਕਾਂ ਦੀ ਆਵਾਜ਼ ਬਣ ਕੇ। ਕੁਲਤਾਰ ਨੇ ਹਮੇਸ਼ਾ ਲੋਕਾਂ ਦੀ ਸੇਵਾ ਕੀਤੀ ਹੈਗੀ ਆ, ਔਰ ਇਹ ਜਿਹੜੀ ਆਪਾਂ ਆਲ ਇੰਡੀਆ ਮੋਟਰ ਟਰਾਂਸਪੋਰਟ ਦੀ ਆਪਾਂ ਗੱਲ ਕਰ ਲਈਏ, ਜਿਹਦੇ ਵਿੱਚ ਆਪਦਾ ਖੂਨ ਲਾਤਾ, ਬਾਈ ਸਾਰੀ ਜ਼ਿੰਦਗੀ ਅਸੀਂ ਦੇਖਦੇ ਹਾਂ, ਕਿੰਨੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਵੀ ਉਹਨਾਂ ਦੇ ਹਿੱਤਾਂ ਦੇ ਲਈ ਕੁਲਤਾਰਨ ਨੇ ਹਮੇਸ਼ਾ ਚਾਹੇ ਜੋ ਵੀ ਹੋ ਜਾਵੇ, ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਵੇ ਕੀਤਾ। ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਪੰਜਾਬ ਪਲੱਸ ਦਾ ਔਰ ਪੂਰੀ ਟੀਮ ਦਾ ਜਿਹੜੇ ਅੱਜ ਇੱਥੇ ਆਏ ਔਰ ਉਹਨਾਂ ਨੇ ਸਾਡੀ ਜਿਹੜੀ ਮੇਨ ਡਿਮਾਂਡਸ, ਸਾਡੀਆਂ ਗੱਲਾਂ ਨੂੰ ਸੁਣਿਆ ਔਰ ਦਰਸ਼ਕ ਪਹੁੰਚਾਉਣਗੇ ਵੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪੰਜਾਬ ਪਲੱਸ ਦਾ।